बाबा दीप सिंह जी सीस तली ते रख के लड़े। मैं क्या हाँ कहने कहते हो नहीं लड़ सकता कोई एक भी सिंह दाड़ी ते केस वाला नहीं सी उहदे च गा कि जिहड़ा निरंकारी नूं मार के आऊगा उहनूं सोने ना तोलूंगा। ये संत जरनैल सिंह का भजन सी संत जरनैल सिंह खालसा पिंडरां वाले। कोई भतीजा होवे तां संत जरनैल सिंह का भाई जसबीर सिंह वर्गा होवे। धन धन साहब श्री गुरु ग्रंथ साहब की गोद विच सुशोभित महापुरश साहबान सिंह साहबान और इस वड्डे प्रोग्राम दे जिहड़े प्रबंधक ने और मेरे सत्कारयोग वड्डे वीर सिंह साहब ज्ञानी जसबीर सिंह जी रोडे और उन्हां दा सारा जथा और जिहड़ा स्टेज ते भी सुशोभित है ते सारे प्रबंध की देख रेख भी सारा जिहड़ा लंगर दी और संगत दे बिठाउण दा प्रबंध भी जिहड़ा इहनां दा समुच्चा जथा कर रहा है ते मेरे सामने सुशोभित गुरु रूप गुरु खालसा साहिब सिंह जी इक्के वाराई बुलाउण ते सारी संगत सत्कार नाल फतेह दा जवाब फतेह विच दिओ। सत्कार नाल फतेह बुलाओ। वाहिगुरु जी का खालसा वाहिगुरु जी की फतेह। अज दा ये ठाठा मारदा संगत दा समुंदर ओ मरदे मजाहद जिहड़ा ना लैंदिया सत्कार नाल सिर झुक जांदा। बाबा ए कौम संत बाबा जरनैल सिंह खालसा पिंडरां वाले कहनी ते कथनी दे पूरे और जिहड़ा मूँह चो वचन मुख तो कर दिंदे उस वचन दी कौम जिथे बैठी है वह सवेरे ते शामी याद करती है। नाल ये गल कहिंदी उहनां दी कमाई का ध्यान धर के आखो जी वाहिगुरु किया ने आप उन्होंने ध्यान धर के आखो जी वाहिगुरु। वो इतिहास असी वेख्या नहीं सुनिया। प्रातन सिंह कोई श्री साहब ना लड़िया कोई नागनी ना लड़िया कोई तोप ना लड़िया कोई भाले ना लड़िया। वो सारा इतिहास मैं बजा च नहीं जाना सारे खालसा पंथ नूं पता। लेकिन मैं जदों बीर बाबा बुढ़ा साहब कॉलेज पढ़ता सी तां उत्थे मैनूं एक कामरेड वीर कहण लगा कहिंदा तुसीं कहिंदे हो कि बाबा दीप सिंह जी सीस तली ते रख के लड़े। मैं कहा हाँ कहिंदे आ। कहिंदे हो नहीं लड़ सकदा कोई। मैं क्या समा हुण दिओ क्योंकि उदों नवा नवा संत बाबा जरनैल सिंह खालसा पिंडरां वाले क्योंकि मेरे सत्कारयोग पिता संत करतार सिंह जी खालसा पिंडरां वाले सचखंड नूं चले गए और उहनां दी दस्तार उह संत बाबा जरनैल सिंह खालसा पिंडरां वालिआं नूं सजाई गई महत्ते। और शहीद भाई अमरीक सिंह जिहड़े उस टाइम ते कॉलेज दे विच पढ़ते भी सन ते प्रोफेसर भी लगे सी उहनां नूं उस टाइम ते आल इंडिया सिख स्टूडेंट फैडरेशन का प्रधान बनाया गया। ये दो महान हस्तियां मैं बोलने वाले बुलारियां नूं इत्थे कहना चाहुंदा मौत दे टाइम ते भज्जण दे अलोक साथ छड्ड के लेकिन प्रण किया सी दो महान सूरबीरा योध्या ने कि जे श्री अकाल तख्त साहब ते हमला होया ता कट्ठे शहीदी प्राप्त करांगे कट्ठी अरदास होगी। जिहड़ी मैं गल पहला शुरू कीती सी उह कहण लगे कहिंदे हुण नहीं इहो जिहा मौका आउंदा बड़ियां भैड़ियां होर भी गल्लां बोलदे हुंदे सी। मैनूं याद उदों फैडरेशन का उत्थे आगाज़ किया गया आल इंडिया सिख स्टूडेंट फैडरेशन का ते मैनूं मुख सेवादारी मिली
पर अफसोस बाबा खड़क सिंह जी ने कॉलेज बनाया सी, एक भी सिंह दाड़ी ते केस वाला नहीं सी उहदे चगा, कल्ला मैं सी। मैनूं मखौल नाल बाबा जी कहन कहन कछहरिआं वाले आ गए है, कछिआं वाले आ गए है, बड़े इहो जिहे लफज। मैं क्या टाइम आ लिया तो बाबा दीप सिंह भी इत्थे, उहदा भी इतिहास दराया जाऊगा। फिर कहन लगे कहिंदे हुण नहीं कोई ऐसा सिंह हुंदा जिहड़ा बाबा बंदा सिंह बहादुर वांग लड़ूगा। मैं क्या नहीं होऊगा। सो खालसा जी समा लंघिया, 78 दा साका होया। सिंह ने हुणे सुनाया नगरी निरंकारी अमृतसर की धरती ते आ के सत सितारे बना के श्री गुरु ग्रंथ साहब नूं नीवां करके आप उपर चढ़ के बैठा सी। सिंघां ने अरदास कीती और मैनूं याद उदों जिहड़ी गुरु रामदास सरां दे विच 4 नंबर 5 नंबर हाल है उत्थे जथा सुशोभित हुंदा है, उत्थों जथा तोरिया गया और उहदे विच 13 सिंघ शहीद होए। और उस टाइम ते ऐलान कीता गया कि जिहड़ा निरंकारी नूं मार के आऊगा उहनूं सोने नाल तोलूंगा। ਇਹ ਸੰਤ ਜਰਨੈਲ ਸਿੰਘ ਦਾ ਭਜਨ ਸੀ, ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦਾ। ਔਰ ਸੋਨਾ ਬਾਅਦ 'ਚ ਇਕੱਠਾ ਵੀ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ 'ਤੇ, ਜਿਹੜਾ ਸੋਨਾ ਮਿਲਟਰੀ ਵਾਲੇ ਕਹਿੰਦੇ ਸੀ ਸਾਡੀਆਂ ਇੰਟੈਰੋਗੇਸ਼ਨਾਂ ਵਿੱਚ। ਮੈਨੂੰ ਇੱਕ ਲੱਦਾ ਕੋਠੀ ਕਹਿਣ ਲੱਗਾ, ਕਹਿੰਦਾ ਉੱਥੇ 1.5 ਕੁਇੰਟਲ ਸੋਨਾ ਫੜਿਆ ਗਿਆ, ਜਿਹੜਾ ਕੋਈ ਚੂੜੀਆਂ ਸੀ, ਕੋਈ ਕਹਿੰਦਾ ਆਹ ਕੰਨਾਂ 'ਚ ਪਾਉਣ ਵਾਲੀਆਂ ਵਾਲੀਆਂ ਸੀ, ਕੋਈ ਛਾਪਾਂ ਸੀ, ਕੋਈ ਹੋਰ ਸੀ, ਉਹਨਾਂ ਹੋਰ ਲਫਜ਼ ਬੋਲਦੇ ਸੀ। ਮੈਂ ਕਿਹਾ ਉਹ ਸੋਨਾ ਸੰਤ ਜਰਨੈਲ ਸਿੰਘ ਨੇ ਭਾਈ ਰਣਜੀਤ ਸਿੰਘ ਨੂੰ ਤੋਲਣ ਵਾਸਤੇ ਉਹ ਇਕੱਠਾ ਕੀਤਾ ਸੀ, ਹਮਲਾ ਪਹਿਲਾਂ ਹੋ ਗਿਆ। ਔਰ ਉਹ ਸੋਨਾ ਜਿਹੜਾ ਉਹ ਆ, ਤੁਸੀਂ ਇਹਨੂੰ ਪੁੱਠੇ ਸ਼ਬਦਾਂ ਨਾਲ ਨਾ ਵਰਤੋ, ਇਹ ਲੱਦਾ ਕੋਠੀ ਦੀ ਗੱਲ ਹੈ, ਬੜਾ ਵੱਡਾ ਤਸ਼ੱਦਦ ਸੀ ਉੱਥੇ। ਸੋ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਕਿ ਜੇ ਪਹਿਲਾ ਦਮਦਮੀ ਟਕਸਾਲ ਦਾ ਮੁਖੀ ਸੀਸ ਲੱਥੇ ਤੋਂ ਲੜਿਆ ਬਾਬਾ ਦੀਪ ਸਿੰਘ ਜੀ, ਤਾਂ ਉਹਦੇ ਜਿਹੜੇ 13ਵੇਂ ਮੁਖੀ ਸੀ ਉਹ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾਂ ਵਾਲੇ। ਐਮਰਜੈਂਸੀ ਦੀ ਲੜਾਈ ਲੜੀ ਉਹਨਾਂ ਨੇ, 37 ਜਲੂਸ ਕੱਢੇ ਪੰਜਾਬ ਦੀ ਧਰਤੀ, 37 ਦਿੱਲੀ ਲੈ ਕੇ ਗਏ, ਵੱਡਾ ਪ੍ਰਚਾਰ ਕੀਤਾ, ਕਿਹਾ ਕਿ ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਉਹ ਨਾਰਾ ਕਿਸੇ ਨੇ ਲਾਇਆ ਪੰਜਾਬ ਦੀ ਧਰਤੀ 'ਤੇ, ਤਾਂ ਸੰਤ ਕਰਤਾਰ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਨੇ। ਇਹ ਗੱਲ ਮੈਨੂੰ ਸਿੰਘ ਸਾਹਿਬ ਭਾਈ ਸਾਹਿਬ ਭਾਈ ਜਸਵੀਰ ਸਿੰਘ ਨੇ ਦੱਸੀ, ਕਹਿੰਦੇ ਉਹਨਾਂ ਨਗਰ ਕੀਰਤਨਾਂ 'ਚ ਅਸੀਂ ਨਾਲ ਸੀ, ਮੈਨੂੰ ਰਹਿਣ ਦਾ ਮੌਕਾ ਨਹੀਂ ਮਿਲਿਆ ਟਕਸਾਲ ਵਿੱਚ। ਔਰ ਉਹ 37 ਜਲੂਸ ਜਦੋਂ ਦਿੱਲੀ ਗਿਆ ਤਾਂ ਉਸ ਟਾਈਮ 'ਤੇ ਜਿਹੜੀ ਇੰਦਰਾ ਗਾਂਧੀ ਨੂੰ ਸੱਚੀਆਂ ਸੁਣਾਈਆਂ, ਉਹ ਇਤਿਹਾਸ ਦਾ ਹਿੱਸਾ, ਮੈਂ ਉਹਦੇ ਵਿਜਾਹ 'ਚ ਨਹੀਂ ਜਾਣਾ। ਰੋਜ਼ ਇੰਟਰਵਿਊਆਂ ਹੁੰਦੀਆਂ, ਰੋਜ਼ ਤੁਹਾਡੇ ਕੋਲ ਜਾਂਦੀਆਂ। ਅਤੇ ਜਿਹੜੀ ਮੈਂ ਗੱਲ ਹੁਣ ਕਹਿਣੀ ਚਾਹੁੰਦਾ ਕਿ ਜਦੋਂ ਹਮਲਾ ਹੋਇਆ ਤਾਂ ਉਸ ਟਾਈਮ 'ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਔਰ ਉਹਨਾਂ ਦੇ ਸਾਥੀ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਜਿਹੜੇ ਫੈਡਰੇਸ਼ਨ ਦੇ ਪ੍ਰਧਾਨ ਸਨ, ਜਨਰਲ ਸ਼ਬੇਗ ਸਿੰਘ, ਬਾਬਾ ਥਾਰਾ ਸਿੰਘ ਅਤੇ ਬਾਕੀ ਵੀ ਸਾਰੇ ਸਿੰਘ ਜਿੰਨੇ ਸ਼ਹੀਦਾਂ ਦੇ ਪਰਿਵਾਰ ਇੱਥੇ ਆਏ ਆ, ਮੈਂ ਉਹਨਾਂ ਸਾਰਿਆਂ ਨੂੰ ਪ੍ਰਣਾਮ ਕਰਦਾ, ਕਿਉਂਕਿ ਇਕੱਲੇ ਇਕੱਲੇ ਦਾ ਨਾਂ ਨਹੀਂ ਲੈ ਸਕਦਾ, ਕਈ ਵਾਰ ਗੇਲਾ ਕਰ ਲੈਂਦੇ ਆ। ਲੇਕਿਨ ਜਦੋਂ ਟੈਂਕ ਆਏ, ਕੁਛ ਲੋਕ ਬਾਹਾਂ ਖੜੀਆਂ ਕਰਕੇ ਭੱਜੇ ਉੱਥੋਂ, ਤੁਹਾਡੇ ਸਾਹਮਣੇ ਇਤਿਹਾਸ ਦਾ ਹਿੱਸਾ ਆਖੋਗੇ, ਉਹ ਵੀ ਗਿਣ ਗਿਣ ਕੇ ਦੱਸਾਂਗੇ। ਲੇਕਿਨ ਅਰਦਾਸ ਕੀਤੀ ਸੰਤ ਜਰਨੈਲ ਸਿੰਘ ਨੇ ਔਰ ਭਾਈ ਅਮਰੀਕ ਸਿੰਘ ਨੇ, ਭਾਈ ਅਮਰੀਕ ਸਿੰਘ ਨੂੰ ਕੱਢਣਾ ਚਾਹੁੰਦੇ ਸਨ, ਸੇਵਾ ਦੇਣੀ ਚਾਹੁੰਦੇ ਸਨ, ਪਰ ਉਹਨਾਂ ਨੇ ਇਹ ਗੱਲ ਕਹੀ ਭਾਈ ਅਮਰੀਕ ਸਿੰਘ ਜੀ ਨੇ ਕਿ ਇਹ ਸੰਘਰਸ਼ ਬਾਬਾ ਜੀ ਤੁਸੀਂ 19 ਜੁਲਾਈ 1982 ਨੂੰ ਮੇਰੀ ਗ੍ਰਿਫਤਾਰੀ ਤੋਂ ਸ਼ੁਰੂ ਕੀਤਾ ਸੀ ਅਕਾਲ ਤਖਤ ਸਾਹਿਬ ਤੋਂ। ਬਾਅਦ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਨੇ ਹੋਰ ਮੰਗਾਂ ਰੱਖ ਕੇ ਧਰਮਯੁੱਧ ਮੋਰਚਾ ਲਾਤਾ, ਅੱਜ ਟੈਂਕ ਚੜ ਕੇ ਆਏ ਆ ਅਤੇ ਅੱਜ ਸ਼ਹੀਦੀਆਂ ਇਕੱਠੀਆਂ ਹੋਣਗੀਆਂ, ਹੁਣ ਬਾਹਰ ਨਹੀਂ ਜਾਣਾ, ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਸ਼ਹੀਦੀ ਦੇਣੀ ਹੈ। ਜੋ ਤੋ ਪ੍ਰੇਮ ਖੇਲਣ ਕਾ ਚਾਹੋ, ਸਿਰ ਤਲ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਤਰੀਜੈ, ਸਿਰ ਦੀਜੈ ਕਾਰ ਨ ਕੀਜੈ, ਸੂਰਾ ਸੋ ਪਹਿਚਾਨੀਐ, ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬੂ ਨਾ ਛੱਡੈ ਖੇਤ। ਉਹ ਮਹਾਨ ਸੂਰਬੀਰ ਯੋਧੇ
ਜਦੋਂ ਮੈਂ ਜੋਧਪੁਰ ਜੇਲ੍ਹ ਵਿੱਚ ਬੰਦ ਸੀ ਔਰ ਮੇਰਾ ਇੱਕ ਸਾਥੀ ਇੱਥੇ ਤਜਿੰਦਰਪਾਲ ਸਿੰਘ ਟਿੰਮਾ ਵੀ ਹੈਗਾ ਹੋਰ ਵੀ ਆਏ ਹੋਣਗੇ ਮੈਨੂੰ ਉਦੋਂ ਉਸ ਟਾਈਮ ਤੇ ਜਿਹੜੇ ਮੁਲਾਕਾਤ ਕਰਨ ਗਏ ਕਿਉਂਕਿ ਮੁਲਾਕਾਤ ਤਾਂ ਉੱਥੇ ਬਲੱਡ ਰਿਲੇਸ਼ਨ ਇਹਨਾਂ ਦੀ ਹੁੰਦੀ ਸੀ ਤੇ ਮੈਨੂੰ ਕਹਿਣ ਲੱਗੇ ਤੁਹਾਡੇ ਬਾਪ ਕਰ ਸਕਦਾ ਮੁਲਾਕਾਤ ਮੈਂ ਕਿਹਾ ਉਹ ਤਾਂ ਸੱਚਖੰਡ ਨੂੰ ਚਲੇ ਗਏ ਕਹਿੰਦੇ ਮਾਂ ਕਰ ਸਕਦੀ ਹੈ ਮੈਂ ਕਿਹਾ ਉਹ ਤਾਂ ਕਮਲੀ ਹੋ ਗਈ ਭਰਾ ਮੈਂ ਕਿਹਾ ਉਹ ਸ਼ਹੀਦ ਹੋ ਗਏ ਮੈਂ ਕਿਹਾ ਮੁਲਾਕਾਤ ਤਾਂ ਖਾਲਸਾ ਪੰਥੀ ਕਰੋ ਇਹਨੂੰ ਤਾਂ ਛੱਡੋ ਮੈਨੂੰ ਇਹ ਕਹਿਣ ਲੱਗੇ ਅਮਨਾਸ਼ੀ ਸਿੰਘ ਜਿਹੜਾ ਵਿਸ਼ੇਸ਼ ਤੌਰ 'ਤੇ ਉੱਥੇ ਗਿਆ ਸੀ ਉਹ ਕਹਿਣ ਲੱਗੇ ਸੰਤਾਂ ਦੀ ਤੀਰ ਹੈ ਜੋ ਉੱਥੇ ਅਕਾਲ ਤਖਤ ਸਾਹਿਬ 'ਤੇ ਪਿਆ ਅਤੇ ਉਹਨਾਂ ਦੀ 3 ਫੁੱਟੀ ਕਿਰਪਾਨ ਵੀ ਉੱਥੇ ਉਹਨਾਂ ਨੇ ਅਰਦਾਸ ਕਰਕੇ ਜਦੋਂ ਅਰਦਾਸ ਕੀਤੀ ਸੀ ਨਾ ਅਤੇ ਜਿੱਥੇ ਗੁਰੂ ਸਾਹਿਬਾਨਾਂ ਦੇ ਜਰਨੈਲਾਂ ਦੇ ਅਕਾਲ ਤਖਤ ਸਾਹਿਬ ਦੇ ਉੱਤੇ ਉਹ ਸ਼ਾਸਤਰ ਦਿਖਾਏ ਜਾਂਦੇ ਜਿਹੜਾ ਨਾ ਉਹਨਾਂ ਨੇ ਬਹੁਤ ਵੱਡਾ ਇਤਿਹਾਸ ਰਚਿਆ ਅਤੇ ਮੈਂ ਕਿਹਾ ਸਾਂਭ ਕੇ ਰੱਖਿਓ ਪਰ ਭਰਾਓ ਬਾਅਦ ਵਿੱਚ ਪਤਾ ਲੱਗਾ ਕਿ ਉਹ ਕਿਉਂਕਿ ਸੰਤਾਂ ਦੇ ਮਨ ਮੰਦਰ ਵਿੱਚ ਇਹ ਗੱਲ ਸੀ ਕਿ ਇਹ ਤੀਰ ਅਤੇ ਕਿਰਪਾਨ ਇਹ ਆਉਣ ਵਾਲੇ ਇਤਿਹਾਸ ਜਿਹੜਾ ਹੈ ਕੌਮ ਨੂੰ ਉਹਨੂੰ ਦਿਖਾਇਆ ਜਾਇਆ ਕਰੂਗਾ ਪਰ ਉਹ ਮਿਲਟਰੀ ਨੇ ਚੱਕ ਲਿਆ ਔਰ ਪਤਾ ਨਹੀਂ ਕਿੱਥੇ ਲੈ ਗਏ ਸੋ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਹੁਣ ਕਿ ਅੱਜ ਦਾ ਇਕੱਠ ਇਹ ਇਕੱਠ ਕਰਨਾ ਇਹਦੀ ਜ਼ਿੰਮੇਵਾਰੀ ਸਾਹਮਣੀ ਆ ਖਲੋਤੇ ਆ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਔਰ ਮੈਂ ਸਮਝਦਾ ਜੇ ਕੋਈ ਭਤੀਜਾ ਹੋਵੇ ਤਾਂ ਸੰਤ ਜਰਨੈਲ ਸਿੰਘ ਦਾ ਭਾਈ ਜਸਵੀਰ ਸਿੰਘ ਵਰਗਾ ਹੋਵੇ ਔਰ ਜਿਨ੍ਹਾਂ ਨੇ ਉਹਨਾਂ ਦਾ ਆ ਜਨਮ ਦਿਨ ਮਨਾ ਕੇ ਸਾਰੇ ਸੰਸਾਰ ਦੇ ਲੋਕਾਂ ਨੂੰ ਦੱਸਿਆ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਕਹਿਣੀ ਅਤੇ ਕਥਨੀ ਦੇ ਪੂਰੇ ਅੱਜ ਸਾਰਾ ਸੰਸਾਰ ਜਿਹੜਾ ਔਰ ਸਾਰਾ ਪੰਜਾਬ ਸਾਰੀ ਕੌਮ ਅੱਜ ਰੋਡਿਆਂ ਵਾਲੇ ਪਾਸੇ ਨੂੰ ਆਇਆ ਹੁਣ ਤੁਰੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅੱਜ ਰੋਡੇ ਪਿੰਡ ਦੀ ਧਰਤੀ ਤੇ ਨਮਸਕਾਰ ਕਰਨ ਆਈ ਹੈ ਕਿ ਇਸ ਧਰਤੀ ਨੇ ਮਹਾਂਪੁਰਸ਼ ਪੈਦਾ ਕੀਤੇ ਹੈ ਔਰ ਸੰਤ ਜਰਨੈਲ ਸਿੰਘ ਪੈਦਾ ਕੀਤੇ ਹੈ ਔਰ ਕਹਿਣੀ ਤੇ ਕਥਨੀ ਦੇ ਪੂਰੇ ਕੀਤੇ ਹੈ ਉਹ ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਅੱਜ ਸਾਰਾ ਸੰਸਾਰ ਸਾਰੀ ਕੌਮ ਅੱਜ ਰੋਡੇ ਪਿੰਡ ਦੀ ਜਿਹੜੀ ਧੂੜ ਹੈ ਉਹ ਆਪਣੇ ਮਸਤਕ ਨੂੰ ਲਾਉਣ ਵਾਸਤੇ ਆਏ ਹੈ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸੰਘਰਸ਼ ਅਜੇ ਜਾਰੀ ਹੈ ਸੰਘਰਸ਼ ਰੁਕਿਆ ਨਹੀਂ ਕਿਸੇ ਨਾ ਕਿਸੇ ਰੂਪ ਵਿੱਚ ਜਾਰੀ ਹੈ ਆ ਸਾਡੇ ਜਿਹੜੇ ਸਿੰਘ ਫੜੇ ਇੱਕ ਤਾਂ ਸਿੰਘ ਸਾਹਿਬ ਗਿਆਨੀ ਜਸਵੀਰ ਸਿੰਘ ਨੇ ਦੱਸਿਆ ਕਿ ਇੰਜੀਨੀਅਰ ਸਾਹਿਬ ਦੀ ਜ਼ਮਾਨਤ ਹੋਈ ਹੈ ਮੁਬਾਰਕ ਚੰਗਾ ਹੋਇਆ ਸਰਕਾਰ ਨੂੰ ਕੋਈ ਅਗਲ ਹੋਈ ਬਾਕੀ ਸਿੰਘਾਂ ਨੂੰ ਵੀ ਰਿਹਾਅ ਕੀਤਾ ਜਾਵੇ ਔਰ ਉਹਨਾਂ 30-30 ਸਾਲ ਜੇਲ੍ਹ ਕੱਟ ਲਈ ਆ ਗੁਰਦੀਪ ਸਿੰਘ ਖਹਿੜਾ ਹਾਰਟ ਦਾ ਅਟੈਕ ਹੋਇਆ ਤਾਂ ਉਹ ਜੇਰੇ ਇਲਾਜ ਆ ਸਕੋਟ ਹਸਪਤਾਲ ਦੇ ਵਿੱਚ 32 ਸਾਲ ਜੇਲ੍ਹ ਹੋ ਗਈ ਔਰ ਮੈਂ ਬੇਨਤੀ ਕਰਨੀ ਚਾਹੁੰਦਾ ਇਸ ਪੰਥਕ ਸਟੇਜ ਤੋਂ ਉਹਨਾਂ ਸਾਰੇ ਸਿੰਘਾਂ ਨੂੰ ਬਿਨਾਂ ਕਿਸੇ ਸ਼ਰਤ ਤੋਂ ਰਿਹਾਅ ਕੀਤਾ ਜਾਵੇ ਹਿੰਦੁਸਤਾਨ ਵਿੱਚ ਇੱਕ ਕਾਨੂੰਨ ਲਾਗੂ ਕਰੋ ਬੜੀਆਂ ਕੁਰਬਾਨੀਆਂ ਨਾਲ ਲੋਕਾਂ ਨੇ ਕੀਤੀਆਂ ਜੰਗੇ ਆਜ਼ਾਦੀ ਵਾਸਤੇ ਔਰ 80% ਕੁਰਬਾਨੀਆਂ ਕਰਨ ਵਾਲੀ ਕੌਮ ਔਰ ਫਾਂਸੀ ਦੇ ਫੰਦਿਆਂ ਨੂੰ ਚੁੰਮਣ ਅਤੇ ਕਾਲੇ ਪਾਣੀ ਦੀਆਂ ਜੇਲ੍ਹਾਂ ਉੱਥੇ ਜਾ ਕੇ ਪੁੱਛੋ ਵੇਖੋ ਤਖਤੀਆਂ ਕਿਹਨਾਂ ਦੀਆਂ ਕਿਹਨਾਂ ਦੇ ਨਾਂ ਨੇ ਇਹਨਾਂ ਸਾਰੇ ਲੋਕਾਂ ਦੇ ਵੱਡੇ ਵਡੇਰਿਆਂ ਨੇ ਉਹਦਾ ਇਤਿਹਾਸ ਹੈ ਸੋ ਉਹਨਾਂ ਨੂੰ ਇੱਕ ਕਾਨੂੰਨ ਲਾਗੂ ਕਰੋ ਹਿੰਦੁਸਤਾਨ 'ਚ ਔਰ ਦੂਰਾ ਨਾ ਕਰੋ ਕਿ ਬਹੁ ਗਿਣਤੀ ਦਾ ਹੋਰ ਕਾਨੂੰਨ ਹੈ ਅਤੇ ਘੱਟ ਗਿਣਤੀ ਦਾ ਹੋਰ ਹੈ ਸੋ ਦੂਜੀ ਮੈਂ ਬੇਨਤੀ ਇੱਕ ਛੋਟੀ ਜਿਹੀ ਕਰਨੀ ਚਾਹੁੰਦਾ ਇੱਕ ਸਾਡੇ ਨੌਜਵਾਨ ਡਿਬਰੂਗੜ੍ਹ ਜੇਲ੍ਹ 'ਚ ਭੇਜਤੇ ਕੋਈ ਹੈ ਇੱਥੇ ਨਿਆਂ ਦੀ ਗੱਲ ਮੈਂ ਉਹ ਵੀ ਬੇਨਤੀ ਕਰਨੀ ਚਾਹੁੰਦਾ ਉਹਨਾਂ ਨੂੰ ਵੀ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਜਿਹੜੇ ਆ ਉਹਨਾਂ ਨੂੰ ਪੰਜਾਬ 'ਚ ਸ਼ਿਫਟ ਕਰੋ ਰਿਹਾਅ ਕਰੋ ਕੋਈ ਕਸੂਰ ਨਹੀਂ ਗਾ ਹੱਕ ਮੰਗਣਾ ਕਿਸੇ ਦਾ ਕੋਈ ਕਸੂਰ ਨਹੀਂ ਹੁੰਦਾ ਕੌਮ ਹੱਕ ਮੰਗਦੀ ਹੈ ਕੌਮ ਆਪਣਾ ਜਿਹੜਾ ਪੰਜਾਬ ਵਿੱਚ ਜਿਹੜਾ ਸਾਡਾ ਵਾਅਦਾ ਕੀਤਾ ਸੀ ਉਹ ਆਪਣਾ ਵਾਅਦੇ ਨੂੰ ਪੂਰਾ ਕਰਾਉਣੀ ਚਾਹੁੰਦੀ ਕਿ ਉੱਤਰੀ ਭਾਰਤ 'ਚ ਖਿੱਤਾ ਦਿਓ ਫਿਰ ਉਹ ਦਿੰਦੇ ਕਿਉਂ ਨਹੀਂ ਸੋ ਇਹ ਬੇਨਤੀਆਂ ਸਾਰਾ ਖਾਲਸਾ ਪੰਥ ਅਜੇ ਜਿਹੜੀ ਅਰਜੋਈ ਕਰ ਰਿਹਾ ਮੈਂ ਦੁਬਾਰਾ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ ਔਰ ਇਹਨਾਂ ਦਾ ਸਾਰਾ ਪਰਿਵਾਰ ਜਿਹੜਾ ਮੈਂ ਅੱਜ ਦਰਸ਼ਨ ਕੀਤੇ ਹੈ ਔਰ ਇਹ ਦੋ ਪਰਿਵਾਰ ਭੂਰਿਆਂ ਵਾਲਾ ਪਰਿਵਾਰ ਅਤੇ ਡੋਰਡਿਆਂ ਵਾਲਾ ਪਰਿਵਾਰ ਦੋ ਪਰਿਵਾਰ ਨਹੀਂ ਇੱਕੋ ਹੀ ਪਰਿਵਾਰ ਹੈ
और आने वाले टाइम भी जिस तरह हुक्म करेंगे सिंह साहब और बाकी खालसा पंथ ये उस तरह ही दोवें परिवार सिख पंथ वास्ते मोढ़े ना मोढ़ा डा के ये अगे होके पंथ की सेवा करने वास्ते तैयार है। सो मेरे तो कोई बोलदिया गलती हुई सत्कार योग संगत है वो माफ कर सकती है और मैं दोबारा जिन्हें भी सिख संघर्ष में शहीद होए हैं उन्होंने परिवारों उन्होंने मातावान उन्होंने बच्चों उन्होंने प्रणाम करता होया खेमा का जाचक है और सत्कार नाल फतेह का जवाब फतेह भी दईए सरकार नाल फतेह बुलाइए। वाहेगुरु जी का खालसा वाहेगुरु जी की फतेह। ये सन बहुत ही सत्कारयोग भाई साहब भाई मनजीत सिंह जी उन्हों का सन्मान सिंह साहब जी कर रहे ने। बोले सो निहाल सत श्री अकाल।